वेलकम बैक टू माई चैनल। सब तो पहला सारिआं नूं सति श्री अकाल जी। अज दा वलॉग इस तरह है कि कोई प्लैनिंग नहीं है, कुछ नहीं है। मैं सिर्फ एक आईफोन अपना चेंज करना है, वह कलर मैं दूजा लेना। मैं पहला लिया सी आईफोन, तुहानूं पता ही है, वीडियो तुसी मेरी वेखी होनी है। उहदे विच इह सीगा कि मैं गोल्ड कलर का आईफोन प्रो लिया सी, छोटा जिहड़ा साइज हुंदा आईफोन का, वह मैं प्री ऑर्डर ते लिया सीगा। बट वह मैनू गोल्ड कलर पसंद नहीं आया, मैनू ब्ल्यू कलर पसंद है। जिहड़ा नवा कलर आया है सेरा ब्ल्यू, हुण ये है भी जे तुसी उहनू ऑर्डर करदे हैं तो ऑर्डर तुहानूं एक महीने बाद तुहानूं डिलीवरी होनी है फोन की। हुण तो जिस तरह 12 स्टोर मेरे नीयर बाय हैगे आ, उहनां दे विच किते भी अवेलेबल है नहीं। बट जे आपां नूं चैक करदे रहिंदे आ तो फिर उहदे विच किते ना किते स्टोर का अवेलेबल हो जांदा भी तुहाडा आह वाला फोन अवेलेबल है, तुसी लैणा। तो हुण जिवें कोई भी फोन शो नहीं हो रहा, थोड़ी देर बाद हो सकता है कि शो हो जाए भी आ वाला फोन इत्थे अवेलेबल है, उन्हों उस टाइम तुसी बुक कर लेना तो जाके अपना लेके आ सकते हैं, ठीक है। सो मैं हुण देख रहा, मैनू एक दो फोन सवेरे हुए सीगे, शो हुए सीगे, पर वह डेढ़ घंटे की ड्राइव करके जाना भी उत्थे इन्नी दूर सीगे, तो मैं क्या इन्ना टाइम मेरे को है नहीं, ठीक है। बट मैं हुण फ्री हो गया, जे मैनू हुण घंटे डेढ़ घंटे की ड्राइव से मैनू फोन मिलता होएगा तो मैं जाके ले आवांगा। सो हुण शो नहीं हो रहा, जे ना किते शो होया अज दा दिन तो यह वलॉग फिर जिहड़ा नैक्सट डे मैं शुरू करांगा। तो हुण मैं स्टारबक अंदर जा रहा कॉफी लैन, पहला कॉफी पीने उस तो बाद फिर चैक करांगा। मैं क्या अंदर जाके ले आने कॉफी, जल्दी थोड़ा जहा हो जूगा, ड्राइव थ्रू रश बड़ा सीगा है ना। ड्राइव थ्रू वाली लाइन चो निकल के मैं अंदर गया, क्लोज किया, कहते ड्राइव थ्रू ही है बाकी क्लोज किया हो, फिर आके मैं दोबारा लाइन च लग्या। तो लाइन च लग के फिर उस तो ज़्यादा लंबी लाइन लग गई, मैं फिर ड्रोन शॉट ले, तो ड्रोन शॉट के वेख्या होना कि लंबी लाइन लगी है। तो चलो मैं ड्रोन शॉट भी इन्ने चिर लै गए लै ले जिन्ने चिर मैं लाइन च लगा रहा। चलो ठीक है, वधिया हो गया, कॉफ़ी मैं लै आया, ठीक है। इनू कहें चाय चाय टी लाते, ठीक है, तो आप लै चाय टी लाते। अजे तक मेरा कोई फोन अवेलेबल होया नहीं, कितने जदों भी अवेलेबल होंदा उदों ही मैं चले जाना, तो ठीक है अजे तक कोई अपडेट नहीं है। चलो उन्ना चिर कॉफ़ी पीने हैं, बाकी देखते हैं की बनता, ठीक है जी। बाकी अपडेट मैं तुहानूं बाद च दसदा जिवें भी होया। हाँ जी, मैं जिस तरह घरों चलिया ही तुहानूं मैं दस्या हीगा कि मैं फोन लेना हैगा, तो वह किसी भी स्टोर के अवेलेबल तो होया नहीं। तो मैं फिर जिमें जिमें चलता गया तो इतने आ गया मैं सेंटा मोनिका बीच से। सो इतने शाम को इन्ना वधिया लगता, इन्ना वैदर वधिया होंदा, इतने टाइम स्पेंड करना बहुत ज़्यादा वधिया लगता मैनू। सो ता करके मैं इतने आ गया, मैं वेखदा आया सारे रस्ते भी कितने ना कि इतने नीयर बाय कि अवेलेबल हो जाए। सो वो नहीं होया तो मैं फिर चलो इतने आ गया।
ਲਾਈਟਿੰਗ ਬਹੁਤ ਸੋਹਣੀ ਹੈ ਇੱਥੇ, ਬੜਾ ਵਧੀਆ ਲੱਗ ਰਿਹਾ, ਫੋਟੋ ਅਤੇ ਵੀਡੀਓ ਬਹੁਤ ਵਧੀਆ ਆ ਰਹੀ ਹੈ। ਸੋ ਬਸ ਠੀਕ ਹੈ, ਹਨੇਰਾ ਜਿਹਾ ਹੋ ਗਿਆ ਹੁਣ, ਅਤੇ ਤਕਰੀਬਨ ਮੈਨੂੰ ਹੋ ਹੀ ਗਿਆ ਘੰਟਾ ਡੇਢ ਘੰਟਾ ਇੱਥੇ ਹੋ ਗਿਆ। ਸੋ ਕਰਦੇ ਹਾਂ ਤਿਆਰੀ ਹੁਣ ਚੱਲਣ ਦੀ ਆਪਾਂ ਵਾਪਸ, ਵੀ ਜਾਂਦਿਆਂ ਵੀ ਡੇਢ ਦੋ ਘੰਟੇ ਲੱਗ ਜਾਣੇ ਆ, ਰਸਤਾ ਹੈਗਾ ਡੇਢ ਦੋ ਘੰਟੇ ਦਾ, ਅਤੇ ਜਾਂਦਿਆਂ ਵੀ ਟਾਈਮ ਲੱਗ ਹੀ ਜਾਣਾ। ਸੋ ਹੁਣ ਨਿਕਲਣ ਦੀ ਕਰਦੇ ਹਾਂ ਤਿਆਰੀ। ਠੀਕ ਹੈ, ਲਾਈਟਿੰਗ ਬਹੁਤ ਸ਼ਾਨਦਾਰ ਹੈ ਇੱਥੇ, ਜ਼ਬਰਦਸਤ ਆ ਰਹੀ ਹੈ ਲਾਈਟਿੰਗ। ਇੱਥੇ ਨਾ ਸਕੂਟਰੀ ਲੱਗੀ ਸੀ ਅਤੇ ਮੈਂ ਕਿਹਾ ਚਲੋ ਵੇਖਦੇ ਹਾਂ ਟਰਾਈ ਕਰਕੇ ਕੀ ਬਣਦਾ। ਸੋ ਉਹਦੇ $1 ਹੈਗੇ ਅਨਲੋਕ ਕਰਨ ਦੇ, ਅਤੇ 33 ਸੈਂਟ ਹੈਗੇ 1 ਮਿੰਟ ਦੇ। ਮੈਂ ਕਿਹਾ ਚਲੋ ਰਾਈਡ ਕਰਕੇ ਵੇਖਦੇ ਹਾਂ। ਸੋ ਇਹ ਅਨਲੋਕ ਕਰ ਲਈ ਹੈ, ਰਾਈਡ ਮੇਰੀ ਸ਼ੁਰੂ ਹੋ ਗਈ ਹੈ ਵੇਖ ਸਕਦੇ ਤੁਸੀਂ। ਅਤੇ ਮੈਂ ਗੇੜਾ ਕੱਢ ਕੇ ਆਉਣਾ, ਅਤੇ ਉੱਦਾਂ ਹੀ ਬਸ ਮਨ ਕੀਤਾ, ਮੈਂ ਪਹਿਲਾਂ ਵੇਖੀਏ ਸੀ ਮੈਂ ਚੱਲਦੀ ਕਿੱਦਾਂ, ਅਤੇ ਹੁਣ ਪਤਾ ਲੱਗ ਗਿਆ, ਤਾਂ ਹੁਣ ਮੈਂ ਗੇੜਾ ਕੱਢ ਕੇ ਆਉਂਦਾ, ਪਤਾ ਮੈਨੂੰ ਲੱਗ ਗਿਆ ਕਿੱਦਾਂ ਚੱਲਦੀ ਆ। ਲਓ ਜੀ ਆਪਾਂ ਹੋ ਗਏ ਤਿਆਰ। ਠੀਕ ਹੈ, ਹੁਣ ਕੈਮਰਾ ਫੜਿਆ ਹੱਥ 'ਚ ਵੱਡਾ, ਇਹਨੂੰ ਕਰਨਾ ਪੈਣਾ ਕੋਈ ਮਸਲਾ ਹੱਲ ਦਾ। ਰਾਈਡ ਹੋ ਰਹੀ ਹੈ, 8 ਮਾਈਲ ਦੀ ਹੋਣੀ ਚਾਹੀਦੀ ਸਪੀਡ, ਜ਼ਿਆਦਾ ਨਹੀਂ ਹੋਣੀ ਚਾਹੀਦੀ, ਅਤੇ ਮੇਨ ਰੋਡ 'ਤੇ ਨਹੀਂ ਲੈ ਕੇ ਜਾਣਾ। ਅਤੇ ਇਹਦੇ 'ਚ ਇਹ ਆ ਵੀ ਪਹਿਲਾਂ ਪੈਡਲ ਮਾਰੋ ਥੋੜ੍ਹੇ ਥੋੜ੍ਹੇ, ਇਹ ਨਾ ਐਪ ਚਾਲੂ ਕਰਕੇ ਰੱਖਣੀ ਪੈਂਦੀ ਤਾਂ ਚੱਲਦੀ ਹੈ, ਹੁਣ ਜਦੋਂ ਐਪ ਬੰਦ ਕਰ ਦਿੰਦਾ ਮੈਂ ਕੈਮਰਾ ਚਲਾਉਂਦਾ ਫਿਰ ਬੰਦ ਹੋ ਜਾਂਦੀ ਹੈ। ਸੋ ਥੋੜ੍ਹੇ ਜਿਹੇ ਪੈਡਲ ਮਾਰੋ ਅਤੇ ਫਿਰ ਅੱਗੇ ਲੈ ਜਾਓ, ਫਿਰ ਥੋੜ੍ਹੀ ਜਿਹੀ ਫਿਰ ਰੇਸ ਚੱਕਦੀ ਹੈ, ਇੱਦਾਂ ਇੱਕਦਮ ਨਹੀਂ, ਪਹਿਲਾਂ ਪੈਡਲ ਮਾਰ ਕੇ ਚਲਾਉਣਾ ਪੈਂਦਾ। ਹੁਣ ਉਹ ਕਹਿੰਦੀ ਵੀ ਆਪਣੀ ਐਪ ਜਿਹੜੀ ਔਨ ਕਰੋ, ਅਤੇ ਜਦੋਂ ਐਪ ਬੰਦ ਕਰਦੇ ਹਾਂ ਫਿਰ ਉਹ ਚੱਲਦੀ ਨਹੀਂ। ਸੋ ਆਹ ਬਾਈਕ ਹੈਗੀ ਹੈ, ਮੈਂ ਤੁਹਾਨੂੰ ਇਹਦਾ ਇੱਕ ਟੂਅਰ ਵੀਡੀਓ ਬਣਾਊਂਗਾ ਥੋੜ੍ਹੀ ਰੋਸ਼ਨੀ ਦੇ ਵਿੱਚ, ਇੱਥੇ ਹਨੇਰਾ ਬਹੁਤ ਹੈ। ਮੈਂ ਤੁਹਾਨੂੰ ਦੱਸ ਦਿੰਦਾ ਇਹ ਰਾਈਡ ਦਾ ਕੀ ਪ੍ਰੋਸੀਜਰ ਹੈਗਾ। ਇਹਦਾ ਇਹ ਹੈ ਕਿ ਤੁਸੀਂ ਉਹਦੇ ਨਾ ਬਾਰ ਕੋਡ ਹੈ ਉਹਨੂੰ ਸਕੈਨ ਕਰਨਾ, ਸਕੈਨ ਕਰਕੇ ਅਤੇ ਉਹਦੇ 'ਚ ਤੁਸੀਂ ਪੈਸੇ ਪਹਿਲਾਂ ਡਾਊਨਲੋਡ ਕਰਨੇ ਆ, ਵੀ $10, $20, $30, ਜਿੰਨੇ ਮਰਜ਼ੀ ਕਰੋ। $20 ਦੇ ਹੈਗੇ 1 ਘੰਟਾ, $30 ਦੇ ਹੈਗੇ 2 ਘੰਟੇ, ਅਤੇ $10 ਹੈਗੇ 1 ਘੰਟਾ ਅਨਲੋਕ ਕਰਨ ਦਾ, ਅਤੇ 33 ਸੈਂਟ ਹੈਗੇ ਉਹਨੂੰ 1 ਮਿੰਟ ਦੇ। ਠੀਕ ਹੈ, $10 ਦੇ ਨਾਲ ਇਸ ਤਰ੍ਹਾਂ ਚੱਲੂਗਾ ਕੰਮ। ਸੋ ਉਹ ਰਾਈਡ ਤੁਸੀਂ ਕਰ ਸਕਦੇ ਹਾਂ, ਹੁਣ ਮੇਰੇ $7 ਲੱਗੇ ਆ, ਥੋੜ੍ਹਾ ਜਿਹਾ ਹੀ ਮੈਂ ਇੱਧਰ ਉੱਧਰ ਰਾਈਡ ਕੀਤੀ ਆ। ਠੀਕ ਹੈ, ਅਤੇ ਬਾਅਦ ਦੇ ਵਿੱਚ ਜਦੋਂ ਉਹਨੂੰ ਇੱਥੇ ਰੱਖਣਾ ਨਾ, ਅਤੇ ਉਹਦੀ ਫੋਟੋ ਖਿੱਚ ਕੇ ਉਹਨਾਂ ਨੂੰ ਉੱਥੇ ਪਾਣੀ ਹੈ, ਅਤੇ ਉਹ ਜਦੋਂ ਸਬਮਿਟ ਕਰਾਂਗੇ ਫੋਟੋ, ਜੇ ਐਕਸੈਪਟ ਹੋ ਗਈ ਫਿਰ ਠੀਕ ਹੈ। ਇਹ ਨਹੀਂ ਹੈ ਕਿ ਜਿੱਥੇ ਮਰਜ਼ੀ ਉਹਨੂੰ ਪਾਰਕ ਕਰ ਦਿਉ, ਇਸ ਤਰ੍ਹਾਂ ਨਹੀਂ, ਉਹਦੀ ਫੋਟੋ ਖਿੱਚ ਕੇ ਤੁਹਾਨੂੰ ਸਬਮਿਟ ਕਰਨੀ ਪੈਂਦੀ ਹੈ। ਜਦੋਂ ਫੋਟੋ ਸਬਮਿਟ ਕਰ ਦਿਉਗੇ ਉਹ ਅਪਰੂਵਡ ਹੋ ਜਾਏਗੀ, ਫਿਰ ਠੀਕ ਹੈ, ਨਹੀਂ ਤਾਂ ਉਦੋਂ ਤੱਕ ਤੁਹਾਡੀ ਰਾਈਡ ਜਿਹੜੀ ਹੈ ਐਂਡ ਨਹੀਂ ਹੁੰਦੀ। ਠੀਕ ਹੈ, ਤਾਂ ਉਹਨੂੰ ਪਾਰਕ ਲਾ ਦਿਉ, ਉਹਦੀ ਫੋਟੋ ਖਿੱਚੋ, ਸਬਮਿਟ ਕਰੋ, ਅਪਰੂਵਡ ਹੋ ਗਈ, ਦੈਟਸ ਗੁੱਡ। ਜੇ ਨਹੀਂ ਉਹਨੂੰ ਅਪਰੂਵਡ ਹੁੰਦੀ, ਵੀ ਇਸ ਤਰ੍ਹਾਂ ਨਹੀਂ ਤੁਸੀਂ ਜਿੱਥੇ ਮਰਜ਼ੀ ਪਾਰਕ ਕਰ ਦਿੱਤੀ ਗੱਡੀ ਅਤੇ ਮੁੜ ਕੇ ਉਹ ਲੱਭਦੇ ਰਹਿਣ, ਹੈ ਨਾ, ਇੱਦਾਂ ਨਹੀਂ। ਸੋ ਚਲੋ ਆਪਾਂ ਇੰਜੋਏ ਕੀਤਾ, $7 ਲੱਗੇ ਹੈਗੇ ਆ, ਥੋੜ੍ਹਾ ਬਹੁਤ ਫਨ ਕੀਤਾ, ਅਤੇ ਮੈਂ ਕਿਹਾ ਵੇਖਣਾ ਚਾਹੀਦਾ ਇਹਨੂੰ ਵੀ ਕਿੱਦਾਂ ਯੂਜ਼ ਕਰਨਾ, ਕਿੱਦਾਂ ਨਹੀਂ, ਹੈ ਨਾ, ਸਾਰੀਆਂ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਇੱਕ ਨੌਲੇਜ ਹੈ, ਨੌਲੇਜ ਹੋਣੀ ਚਾਹੀਦੀ ਹੈ। ਸੋ ਹੁਣ ਤਾਂ ਰਾਤ ਹੋ ਗਈ ਹੈ, ਹਨੇਰਾ ਹੋ ਗਿਆ। ਸੋ ਹੁਣ ਮੈਂ ਜਾ ਰਿਹਾ, ਜੇ ਇੱਥੇ ਤੱਕ ਵੀਡੀਓ ਵੇਖੀ ਹੈ ਵਧੀਆ ਲੱਗੀ ਪਲੀਜ਼ ਲਾਈਕ ਅਤੇ ਸ਼ੇਅਰ ਕਰ ਦਿਓ, ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਪ੍ਰੈਸ ਦਾ ਬੈਲ ਆਈਕਨ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਨਾਲ ਮਿਲ ਸਕੇ। ਅਤੇ ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ, ਜਦੋਂ ਮੈਂ ਆਈਫੋਨ ਲੈਣ ਜਾਊਂਗਾ। ਠੀਕ ਹੈ ਜੀ, ਅਤੇ ਉਦੋਂ ਤੱਕ ਕੀ ਵਾਚਿੰਗ, ਕੀ ਮੋਟੀਵੇਟਿੰਗ, ਪਲੀਜ਼ ਬੀ ਸੇਫ, ਥੈਂਕ ਯੂ ਸੋ ਮੱਚ, ਬਾਏ ਬਾਏ।